ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦੇ। ਆਪਣੇ ਚੈਨਲ ਦਾ ਪਹਿਲਾਂ ਤਾਂ ਹੈਲਪਲਾਈਨ ਨੰਬਰ ਕਰੋ ਜੀ ਨੋਟ, ਸਕਰੀਨ ਦੇ ਉੱਤੇ ਸ਼ੋ ਹੋ ਰਿਹਾ ਹੈ। ਨੰਬਰ ਹੈ ਜੀ 76963 29488। ਜੇ ਕਿਸੇ ਮੇਰੇ ਵੀਰ ਨੇ ਆਪਣੇ ਚੈਨਲ ਤੇ ਐਡ ਕਰਾਉਣੀ ਹੈ ਜੀ ਕਿਸੇ ਵੀ ਗੱਡੀ ਦੀ, ਕਿਸੇ ਮਸ਼ੀਨਰੀ ਦੀ, ਮੋਟਰਸਾਈਕਲ ਦੀ, ਤਾਂ ਵੀਰੇ ਜਿਹੜੀ ਚੀਜ਼ ਦੀ ਐਡ ਕਰਾਉਣੀ ਹੈ ਉਹਦੀਆਂ 5-7 ਫੋਟੋਆਂ, 2-3 ਮਿੰਟ ਦੀ ਵੀਡੀਓ ਜੀ, ਪੂਰੀ ਵਧੀਆ ਸਾਫ਼, ਤੇ ਬਾਕੀ ਦੀ ਸਾਰੀ ਡਿਟੇਲ ਵਗੈਰਾ ਆ ਕੁਛ ਭੇਜ ਦਿਓ, ਆਪਾਂ ਤੁਹਾਡੀ ਐਡ ਆਪਣੇ ਚੈਨਲ ਤੇ ਕਰ ਦਾਂਗੇ। ਤੇ ਇੱਕ ਬੇਨਤੀ ਹੈ ਜੀ ਸਾਰੇ ਵੀਰਾਂ ਨੂੰ, ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਜੀ ਮੈਂ, ਜਦੋਂ ਵੀਰੇ ਕੋਈ ਵੀ ਮਸ਼ੀਨਰੀ ਭੇਜ ਦੂੰ ਐਡ ਕਰਾਉਣ ਵਾਸਤੇ, ਤੇ ਜਿਹੜਾ ਮਸ਼ੀਨਰੀਆਂ ਦਾ ਰੇਟ ਹੁੰਦਾ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਭੇਜਿਆ ਕਰੋ, ਜ਼ਿਆਦਾ ਰੇਟ ਲਾ ਕੇ ਨਾ ਭੇਜਿਆ ਕਰੋ। ਤੇ ਹੁਣ ਕਰਦੇ ਹਾਂ ਜੀ ਵੀਡੀਓ ਸਟਾਰਟ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿੰਨੇ ਵੀ ਨਵੇਂ ਆਏ ਨੇ, ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਹੁਣ ਕਰਦੇ ਹਾਂ ਜੀ ਗੱਡੀਆਂ ਦੀ ਗੱਲ। ਜ਼ਿਆਦਾ ਗੱਲਾਂ ਨਹੀਂ ਕਰਦੇ, ਆਪਣੇ ਕੋਲੇ ਸਭ ਤੋਂ ਪਹਿਲੀ ਗੱਡੀ ਸcorpio ਪਹੁੰਚੀ ਹੈ ਜੀ। PV ਨੰਬਰ ਹੈ 2006 ਮਾਡਲ ਗੱਡੀ ਹੈ ਜੀ, ਪਹਿਲੇ ਓਨਰ ਗੱਡੀ ਹੈ ਜੀ ਆਹ। ਤੇ ਗੱਡੀ ਪੂਰੀ ਵਧੀਆ ਜੀ, ਖੰਨੇ ਏਰੀਆ 'ਚ ਖੜੀ ਹੈ ਗੱਡੀ। ਟਾਇਰਾਂ ਦੀ ਕੰਡੀਸ਼ਨ ਨਵੀਂ ਹੈ ਜੀ, ਸੈਂਟਰ ਲੋਕ ਹੈ। 1,39,000 ਡਿਮਾਂਡ ਹੈ ਜੀ, ਸਰਵਿਸ ਹੋਈ ਹੈ ਸਾਰੀ ਗੱਡੀ ਦੀ। ਤੇ ਨੰਬਰ ਮਾਲਕ ਵੀਰ ਦਾ ਸਕਰੀਨ ਤੇ ਨੋਟ ਕਰੋ 76528 99205। ਤੇ ਇੱਕ ਗੱਲ ਹੋਰ ਵੀਰ ਜੀ, ਆਪਣਾ ਇੱਕ ਨਵਾਂ ਚੈਨਲ ਹੈ ਜੀ ਕੋਠੀਆਂ ਵਾਲਾ, ਉਹ ਤੇ ਆਪਾਂ ਹਰ ਰੋਜ਼ ਕੋਠੀਆਂ ਦੀ ਵੀਡੀਓ ਪਾਉਂਦੇ ਹਾਂ, ਕੋਠੀਆਂ ਵਿਕਾਊ ਲੈ ਕੇ ਆਉਂਦੇ ਹਾਂ ਜੀ। ਜੇ ਤੁਸੀਂ ਕੋਠੀਆਂ ਦੀ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਲਿੰਕ ਵੀਰੇ ਥੱਲੇ ਡਿਸਕ੍ਰਿਪਸ਼ਨ 'ਚ ਮਿਲੂਗਾ, ਲਿੰਕ ਤੇ ਕਲਿੱਕ ਕਰੋਗੇ ਆਪਣੇ ਕੋਠੀਆਂ ਵਾਲੇ ਚੈਨਲ ਤੇ ਪਹੁੰਚ ਜਾਓਗੇ। ਤੇ ਦੇਖਿਓ ਜੀ ਵੀਡੀਓ, ਚੈੱਕ ਜ਼ਰੂਰ ਕਰਿਓ ਚੈਨਲ ਨੂੰ ਇੱਕ ਵਾਰੀ, ਵਧੀਆ ਲੱਗੇ ਤਾਂ ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਕਰਿਓ ਜੀ, ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਗੇ ਹੁਣ ਗੱਡੀ ਦੀ ਗੱਲ ਕਰਦੇ ਹਾਂ ਜੀ। ਤੇ ਸੈਕੰਡ ਗੱਡੀ ਵੀਰੇ ਆਪਣੇ ਕੋਲੇ ਏਸੈਂਟ ਪਹੁੰਚੀ ਹੈ ਜੀ, 2009 ਮਾਡਲ ਗੱਡੀ ਹੈ ਵੀਰੇ, ਪੈਟਰੋਲ ਤੇ ਗੱਡੀ ਹੈ ਜੀ ਆਹ। ਤੇ 2024 ਤੱਕ ਗੱਡੀ ਦੀ ਪਾਸਿੰਗ ਪਈ ਹੈ, ਵਿੰਡੋ ਪਾਵਰ ਹੈ ਜੀ, ਸੈਂਟਰ ਲੋਕ ਹੈ। ਤੇ 0004 ਗੱਡੀ ਦਾ ਨੰਬਰ ਹੈ, VIP ਨੰਬਰ ਹੈ ਜੀ, ਨਵੀਂ ਸਰਵਿਸ ਹੋਈ ਹੈ ਜੀ। ਤੇ ਮਲੇਰਕੋਟਲੇ ਖੜੀ ਹੈ ਜੀ ਗੱਡੀ ਆਹ, 1,55,000 ਡਿਮਾਂਡ ਹੈ, RC ਵਗੈਰਾ ਨਾਲ ਹੈ ਜੀ। ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਹੈ, ਨੋਟ ਕਰੋ ਜੀ 85,094 90,004। ਤੇ ਅਗਲੀ ਗੱਡੀ ਵੀਰੇ ਆਪਣੇ ਕੋਲੇ ਫੋਰਡ ਫਿਗੋ ਪਹੁੰਚਿਆ ਜੀ, 2013 ਮਾਡਲ ਗੱਡੀ ਹੈ ਵੀਰੇ। ਤੇ 1.5 ਲੱਖ ਡਿਮਾਂਡ ਹੈ, ਤੇ NOC ਮਿਲ ਜੂਗੀ ਫਰੀਦਕੋਟ ਦੀ ਜੀ। ਤੇ AC ਹੀਟਰ ਵਰਕਿੰਗ 'ਚ ਹੈ, ਤੇ ਗੱਡੀ ਆ ਫਰੀਦਕੋਟ ਏਰੀਆ 'ਚ ਖੜੀ ਹੈ ਜੀ। ਤੇ ਕੰਡੀਸ਼ਨ ਬਹੁਤ ਵਧੀਆ ਪਈ ਹੈ, ਰੰਗ ਪੈਂਟ ਜੈਨੂਅਨ ਹੈ, ਸੀਟ ਕਵਰ ਨਵੇਂ ਨੇ, ਮੈਟਿੰਗ ਹੋਈ ਹੈ ਜੀ, ਮਿਊਜ਼ਿਕ ਸਿਸਟਮ ਵਧੀਆ ਹੈ। ਤੇ 13 ਮਾਡਲ ਹੈ, ਗੱਡੀ ਵਧੀਆ ਜੀ। ਤੇ ਨੰਬਰ ਮਾਲਕ ਵੀਰ ਦਾ ਸਕਰੀਨ ਤੇ ਨੋਟ ਕਰੋ 95,921 48,043। ਤੇ ਅਗਲੀ ਗੱਡੀ ਵੀਰੇ ਆਪਣੇ ਕੋਲੇ ਆਲਟੋ ਪਹੁੰਚੀ ਹੈ ਜੀ, ਆਲਟੋ K10 BXI। ਤੇ ਨਵੀਂ ਬੈਟਰੀ ਹੈ ਜੀ, ਨਵੇਂ ਟਾਇਰ ਨੇ, 65,000 ਕਿਲੋਮੀਟਰ ਗੱਡੀ ਆਹ ਚੱਲੀ ਹੈ ਜੀ। ਤੇ ਫੁੱਲ ਇੰਸ਼ੋਰੈਂਸ ਹੈ, ਰਿਮੋਟ ਤੇ ਸੈਂਟਰ ਲੋਕ ਹੈ ਜੀ, ਦੋਵੇਂ ਚਾਬੀਆਂ ਨਾਲ ਨੇ, 2012 ਮਾਡਲ ਆਹ ਗੱਡੀ ਹੈ, ਦੂਜੇ ਓਨਰ ਗੱਡੀ ਹੈ ਵੀਰੇ ਆਹ। 2,20,000 ਡਿਮਾਂਡ ਹੈ, ਤੇ ਗੱਡੀ ਵਧੀਆ ਹੈ, ਰੰਗ ਪੈਂਟ ਜੈਨੂਅਨ ਹੈ, ਕੋਈ ਪ੍ਰੋਬਲਮ ਨਹੀਂ ਕਿਸੇ ਪਾਸੋਂ, ਨਾ ਕੋਈ ਐਕਸੀਡੈਂਟਡ ਹੈ ਗੱਡੀ, ਤੇ ਨਾ ਕੋਈ ਕਿਸੇ ਪਾਸੋਂ ਲੱਗੀ ਹੈ। ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਹੈ ਜੀ, ਨੋਟ ਕਰੋ 73,550 80,206। ਤੇ ਇਹਨਾਂ ਨੂੰ ਫੋਨ ਕਰਕੇ ਜੀ ਜਾ ਕੇ ਦੇਖ ਕੇ ਤੇ ਡੀਲ ਗੱਡੀ ਦੀ ਕਰ ਲਿਓ ਜੀ। ਤੇ ਜਿੰਨੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਤੇ ਇਸੇ ਤਰ੍ਹਾਂ ਦੀ ਆਪਣੇ ਚੈਨਲ ਤੇ ਤੁਸੀਂ ਹਰ ਰੋਜ਼ ਵੀਡੀਓ ਦੇਖਣਾ ਪਸੰਦ ਕਰਦੇ ਹੋ ਜੀ, ਤਾਂ ਵੀਰੇ ਥੱਲੇ ਇੱਕ ਰੈੱਡ ਕਲਰ ਦਾ ਬਟਨ ਹੈ ਜੀ, ਤੇ ਸਬਸਕ੍ਰਾਈਬ ਲਿਖਿਆ ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ ਜੀ। ਤੇ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਟਾਈਮ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਵਗ ਜੂਗਾ, ਤੇ ਉਸੇ ਟਾਈਮ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ, ਸਪੋਰਟ ਕਰਿਆ ਕਰੋ ਵੀਰੇ, ਤੁਹਾਡੇ ਕਰਕੇ ਆਪਣਾ ਚੈਨਲ ਹੈ। ਤੇ ਅੱਗੇ ਆਪਾਂ ਹੁਣ ਜਨ ਗੱਡੀ ਦੀ ਗੱਲ ਕਰਾਂਗੇ ਜੀ, ਦਿੱਲੀ ਨੰਬਰ ਹੈ ਜੀ, ਕੰਡੀਸ਼ਨ ਗੱਡੀ ਦੀ ਬਹੁਤ ਸਾਫ਼ ਪਈ ਹੈ ਜੀ, ਟਾਇਰ ਵੀ ਵਧੀਆ ਨੇ, ਰੰਗ ਪੈਂਟ ਜੈਨੂਅਨ ਹੈ ਜੀ, ਕਿਸੇ ਪਾਸੋਂ ਲੇਹਾ ਨਹੀਂ, ਨਾ ਕੋਈ ਐਕਸੀਡੈਂਟ ਹੈ। ਬਾਕੀ ਹਲਕੇ ਫੁਲਕੇ ਥੋੜੇ ਬਹੁਤੇ ਸਕ੍ਰੈਚ ਤੁਹਾਨੂੰ ਮਿਲਣਗੇ, ਬਾਕੀ ਕੋਈ ਪ੍ਰੋਬਲਮ ਨਹੀਂ। ਰਾਮਪੁਰਾ ਫੁੱਲ ਏਰੀਆ ਜੀ, 40,000 ਡਿਮਾਂਡ ਹੈ ਜੀ। ਤੇ ਬਹੁਤੇ ਸੰਭਾਲ ਕੇ ਰੱਖਿਆ ਵੀ ਇਹਨੇ, ਸ਼ੌਂਕੀਆ ਰੱਖੀ ਹੈ, ਤੇ ਘਰ ਲਈ ਵੀ ਇਹਨੇ ਆਹ ਗੱਡੀ ਵਰਤੀ ਹੈ ਜੀ। ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਨੋਟ ਕਰੋ ਜੀ 62,845 80,766। ਤੇ 99 ਮਾਡਲ ਗੱਡੀ ਹੈ ਜੀ, ਵਧੀਆ ਕੰਡੀਸ਼ਨ ਦੀ, ਤੇ ਇਹਨਾਂ ਨੂੰ ਫੋਨ ਕਰ ਲਿਓ, ਡੀਲ ਗੱਡੀ ਦੀ ਕਰ ਲਿਓ ਜੀ। ਤੇ ਅੱਜ ਲਈ ਇਹਨੇ ਵੀਰੇ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਓ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ।
ਤੇ ਮਿਲਦੇ ਹਾਂ ਵੀਰੇ ਜਲਦੀ ਇਸੇ ਤਰ੍ਹਾਂ ਦੀ ਇੱਕ ਨਵੀਂ ਵੀਡੀਓ ਤੇ ਨਵੀਂ ਮਸ਼ੀਨਰੀਆਂ ਦੇ ਨਾਲ ਜੀ। ਤੇ ਜੁੜੇ ਰਹੋ ਜੀ ਆਪਣੇ ਚੈਨਲ ਦੇ ਨਾਲ।